इस पर्टिकुलर लेक्चर ਦੇ ਵਿੱਚ ਜੋ ਮੈਂ ਟੌਪਿਕ ਲੈ ਰਹੇ ਹਾਂ that is your various input devices like your touch screen is there, then light pen is there, and digitizer is there. ਇਹ ਲੈਕਚਰ ਬੇਸਿਕਲੀ ਇਹੀ ਇਨਪੁਟ ਪੈਰੀਫਿਰਲਸ ਤੇ ਬੇਸਡ ਹੈ। ਓਕੇ, ਸੋ ਟੱਚ ਸਕਰੀਨ ਕੀ ਹੈ, ਡਿਜੀਟਾਈਜ਼ਰ ਕੀ ਹੈ, ਔਰ ਬਾਕੀ ਜਿਹੜੇ ਅਸੀਂ ਪੈਰੀਫਿਰਲਸ ਦੀ ਗੱਲ ਕਰ ਰਹੇ ਹਾਂ, ਲਾਈਟ ਪੈਨ ਕੀ ਹੈ, ਅਸੀਂ ਹਰ ਡਿਵਾਈਸ ਦਾ ਬੇਸਿਕ ਇੱਕ ਇੰਟਰੋਡਕਸ਼ਨ ਲੈਣੀ ਹੈ and thereafter the working of this particular devices. ਟੱਚ ਸਕਰੀਨ ਤੁਸੀਂ ਸਾਰੇ ਯੂਜ਼ ਕਰਦੇ ਹੋ, ਤੁਸੀਂ ਸਾਰੇ ਦੇ ਸਾਰੇ। ਅਗਰ ਮੈਂ ਅੱਜ ਤੋਂ 5 ਸਾਲ ਪਹਿਲਾਂ ਟੱਚ ਸਕਰੀਨ ਪੜ੍ਹਾਉਂਦਾ ਨਾ, ਤਾਂ ਮੈਨੂੰ ਬਹੁਤ ਪ੍ਰੈਕਟੀਕਲੀ ਐਕਸਪਲੇਨ ਕਰਨਾ ਪੈਣਾ ਸੀ ਕੀ ਟੱਚ ਸਕਰੀਨ ਹੈ, 5 ਕਿ 10 ਸਾਲ ਪਹਿਲਾਂ, ਕਿਉਂਕਿ ਉਦੋਂ ਟੱਚ ਸਕਰੀਨ ਦਾ ਕਨਸੈਪਟ ਬਹੁਤ ਪਪੂਲਰ ਨਹੀਂ ਸੀ। ਹੁਣ ਤਾਂ ਤੁਹਾਡੇ ਹੱਥ 'ਚ ਮੋਬਾਈਲ ਹੈ, ਤੁਸੀਂ ਟੱਚ ਸਕਰੀਨ ਮੋਬਾਈਲ ਲਗਭਗ ਸਾਰੇ ਯੂਜ਼ ਕਰ ਰਹੇ ਹੋ। ਜਿੰਨੇ ਕਿ ਸਟੂਡੈਂਟਸ ਹੈ ਉਹ ਸਾਰੇ ਦੇ ਸਾਰੇ ਟੱਚ ਸਕਰੀਨ ਮੋਬਾਈਲ ਯੂਜ਼ ਕਰਦੇ। ਫਿਰ ਟੱਚ ਸਕਰੀਨ ਮੋਬਾਈਲ ਦੇ ਵਿੱਚ ਕਈ ਚੀਜ਼ਾਂ ਨੂੰ ਤੁਸੀਂ ਸਿੰਗਲ ਟੱਚ ਨਾਲ ਚਲਾਣੇ, ਕਈ ਚੀਜ਼ਾਂ ਨੂੰ ਡਬਲ ਕਲਿੱਕ ਕਰ ਲਈ ਡਬਲ ਟੱਚ ਨਾਲ ਵੀ ਚਲਾਣੇ। ਠੀਕ ਹੈ ਨਾ, ਕੁਝ ਐਸੇ ਐਪਸ ਹੁੰਦੇ ਆ ਤੁਸੀਂ ਸਿੰਗਲ ਟੱਚ ਨਾਲ ਓਪਨ ਅਪ ਕਰ ਲੈਂਦੇ ਹੋ, ਕੁਝ ਐਪਸ ਨੂੰ ਡਬਲ ਟੱਚ ਨਾਲ ਕਰਦੇ ਹੋ। ਤੁਸੀਂ ਟੱਚ ਨਾਲ ਟਾਈਪ ਹੀ ਕਰਦੇ ਹੋ, ਸਾਹਮਣੇ ਤੁਹਾਡੇ ਵਰਚੁਅਲ ਕੀਬੋਰਡ ਵੀ ਆਉਂਦਾ ਹੈ। ਸੋ ਅਗਰ ਮੈਂ ਅੱਜ ਤੁਹਾਨੂੰ ਲੋਕਾਂ ਨੂੰ ਅਗਰ ਟੱਚ ਸਕਰੀਨ ਪੜ੍ਹਾਉਣਾ ਚਾਹਾਂ ਤਾਂ ਮੇਰੇ ਲਈ ਬਹੁਤ ਡਿਫਿਕਲਟ ਨਹੀਂ ਹੈ, ਬਿਕੋਜ਼ you people have actually used the touch screen। और आज तो अगर 10 साल पहले मैं टच स्क्रीन पढ़ांदा तो मेरी डिफिकल्ट सी, क्योंकि मैंने एक हाइपोथेटिकल कॉन्सेप्ट एक्सप्लेन करना पैना सी जेड़ा कि उस स्टूडेंट्स ने प्रैक्टिकली यूज नहीं किया। अगर मैं डिफाइन करना चाहता टच स्क्रीन की है, a touch screen is a computer display screen and it is an input device। These screens are sensitive to pressure। Look at this mobile। ਇਹ ਮੋਬਾਈਲ ਤੇ ਮੈਂ ਹੱਥ ਲਗਾਇਆ, ਇਸ ਮੋਬਾਈਲ ਤੇ ਹੱਥ ਲਗਾਇਆ, ਇਸ ਮੋਬਾਈਲ ਦਾ ਲੌਕ ਲਿਆ, ਹੱਥ ਲਗਾਇਆ, ਪ੍ਰੈਸ਼ਰ। these things ਅਗਰ ਮੈਂ ਕਿਸੇ ਚੀਜ਼ ਨੂੰ ਫੇਸਬੁੱਕ ਨੂੰ ਟੱਚ ਕਰਦਾ ਤਾਂ ਪ੍ਰੈਸ਼ਰ, these things are sensitive to pressure। ਇਹ ਯੂਜ਼ ਇਹ ਚੀਜ਼ ਨੂੰ ਬੜਾ ਇੰਪੋਰਟੈਂਟ ਨੋਟ ਕਰ ਲਿਓ। ਜਿਹੜੇ ਟੱਚ ਸਕਰੀਨ ਡਿਵਾਈਸਸ ਹੈ, ਕੋਈ ਵੀ ਐਨੀ ਐਪ, ਮੈਂ ਕਿਸੇ ਐਪ ਤੇ ਕਲਿੱਕ ਕਰਾਂ ਕਿਸੇ ਐਪ ਤੇ ਕਲਿੱਕ ਕਰਾਂ, ਮੈਂ ਹੁਣ WhatsApp ਓਪਨ ਅਪ ਕੀਤਾ ਹੈ, ਉਹ ਮੈਂ ਪ੍ਰੈਸ਼ਰ ਲਗਾਇਆ, ਪ੍ਰੈਸ਼ਰ ਫਿੰਗਰ ਦਾ ਟੱਚ, ਫਿੰਗਰ ਦਾ ਪ੍ਰੈਸ਼ਰ। यूजर interacts with the maybe computer, maybe mobile, maybe any touch screen device by touching pictures or words on the screen। ਤੁਸੀਂ WhatsApp ਖੋਲਦੇ ਹੋ, WhatsApp ਦਾ ਆਈਕਨ ਆਉਂਦਾ ਹੈ, ਫੋਟੋ ਆਉਂਦੀ ਹੈ, ਉਹਦੇ ਤੇ ਕਲਿੱਕ ਕਰਦੇ ਹੋ ਨਾ, ਤਾਂ ਹੀ ਉਸ WhatsApp ਨੂੰ ਓਪਨ ਅਪ ਕਰ ਸਕਦੇ ਹੋ। While a touch screen may look like an ordinary display, the screen includes several extra layers that detect the input। This is most important। ਸਕਰੀਨ ਦੇ ਵਿੱਚ ਕੁਝ ਐਕਸਟਰਾ ਲੇਅਰਸ ਹੁੰਦੀਆਂ ਜਿਹੜੀ ਇਨਪੁਟ ਨੂੰ ਡਿਟੈਕਟ ਕਰਦੀ। ਦਾ ਫਸਟ ਲੇਅਰ ਜਿਹੜੀ ਆ ਹੈ, ਫਸਟ ਲੇਅਰ ਆ ਜਿਹੜੇ ਉੱਪਰ ਸਭ ਤੋਂ ਪਹਿਲਾਂ ਫਸਟ ਲੇਅਰ ਹੈ ਨਾ, ਜਿਹੜੀ ਆ ਫਸਟ ਲੇਅਰ ਹੈ, ਇਹ ਸਕਰੀਨ ਦੀ ਫਸਟ ਲੇਅਰ ਹੈ। this is a hard protective layer that protects the actual display and touch screen component। ਇਹ ਫਸਟ ਲੇਅਰ ਉਹ ਲੇਅਰ ਨਹੀਂ ਹੈ ਜਿਹੜੀ ਤੁਸੀਂ ਉੱਪਰ ਗਾਰਡ ਲਗਾ ਦਿੰਦੇ, ਉਹਦੀ ਗੱਲ ਨਹੀਂ ਮੈਂ ਕਰ ਰਿਹਾ। ਲੀਵ ਦਾ ਗਾਰਡ, ਮੈਂ ਕੱਲੀ ਟੱਚ ਸਕਰੀਨ ਦੀ ਗੱਲ ਕਰ ਰਿਹਾ। ਜਿਹੜੀ ਟੱਚ ਸਕਰੀਨ ਦੀ ਟੌਪ ਲੇਅਰ ਹੈ, it protects the actual display and touch screen components। ਇਹਦੇ ਉੱਪਰ ਵੀ ਇੱਕ ਪ੍ਰੋਟੈਕਟਿਵ ਲੇਅਰ ਲੱਗੇਗੀ। beneath means ਇਹਦੇ ਨੀਚੇ, ਇਹਦੇ ਨੀਚੇ the protective layer is an electronic grid। ਇੱਕ grid ਬਣੀ ਹੈ, matrices ਬਣੀ ਹੈ that detects the input। ਇਸ ਟੱਚ ਸਕਰੀਨ ਦੇ ਟੌਪ ਤੇ ਪ੍ਰੋਟੈਕਟਿਵ ਲੇਅਰ ਹੈ,
ਇਸ ਲੇਅਰ ਦੇ ਨੀਚੇ ਇੱਕ ਇਲੈਕਟ੍ਰੋਨਿਕ ਗ੍ਰਿਡ ਹੈ ਜਿਹੜੀ ਕਿ ਇਨਪੁਟ ਨੂੰ ਡਿਟੈਕਟ ਕਰਦੀ। ਔਰ ਅੱਜ ਕੱਲ ਜਿੰਨੀਆਂ ਟੱਚ ਸਕਰੀਨ ਯੂਜ਼ ਹੁੰਦੀਆਂ ਮਾਡਰਨ ਟੱਚ ਸਕਰੀਨਸ ਯੂਜ਼ capacitive material, ਇਸ ਚੀਜ਼ ਨੂੰ ਨੋਟ ਕਰਨਾ, modern touch screens use capacitive material for this grid in which electrical charge changes when the touch screen is touched। ਜਦੋਂ ਅਸੀਂ ਟੱਚ ਸਕਰੀਨ ਨੂੰ ਟੱਚ ਕਰਦੇ ਹਾਂ ਹਲਕਾ ਜਿਹਾ ਲੱਗਦਾ ਹੈ ਉਹ ਇਲੈਕਟ੍ਰੀਕਲ ਚਾਰਜ ਚੇਂਜ ਹੁੰਦਾ ਹੈ। ਔਰ beneath that touch screen layer is the LCD layer, ਉਹਦੇ ਨੀਚੇ ਇਲੈਕਟ੍ਰੋਨਿਕ ਗ੍ਰਿਡ ਦੇ ਨੀਚੇ LCD layer ਹੁੰਦੀ ਹੈ which is being used for actual display। three layers, ਸਭ ਤੋਂ ਟੌਪ ਤੇ ਪ੍ਰੋਟੈਕਟਿਵ, ਉਹਦੇ ਨੀਚੇ ਇਲੈਕਟ੍ਰੋਨਿਕ ਗ੍ਰਿਡ, ਉਹਦੇ ਨੀਚੇ LCD layer, ਐਕਚੁਅਲ ਡਿਸਪਲੇ ਤੁਹਾਡਾ LCD layer। ਲੇਕਿਨ ਉਹ ਪਤਲੀ ਕਰਕੇ ਇੰਨੀਆਂ ਪਤਲੀ ਜੀ ਕਰਕੇ ਮਰਜ ਕੀਤਾ ਜਾਂਦਾ ਤੁਹਾਨੂੰ ਲੱਗਦਾ ਇੱਕੋ ਹੀ ਹੈ ਬਟ ਇਟ ਇਜ਼ ਏ 3 layer structure। ਔਰ ਕਈ ਟਾਈਪ ਦੀ ਟੱਚ ਸਕਰੀਨਸ ਯੂਜ਼ ਹੁੰਦੀ ਹੈ, ਕੁਝ ਬਹੁਤ ਵਾਈਡਲੀ ਯੂਜ਼ ਹੁੰਦੀ ਹੈ, ਕੁਝ ਕਾਫੀ ਘੱਟ ਯੂਜ਼ ਹੁੰਦੀ ਹੈ। ਸਭ ਤੋਂ ਪਹਿਲਾ ਹੈ ਰੈਜ਼ਿਸਟਿਵ, ਸਰਫੇਸ ਵੇਵ ਐਂਡ ਕੈਪੈਸਿਟਿਵ। ਪਿੱਛੇ ਤੁਹਾਨੂੰ ਡੈਫੀਨੇਸ਼ਨ ਦੀ ਗੱਲ ਕੀਤੀ ਸੀ ਕੈਪੈਸਿਟਿਵ ਦੀ, ਠੀਕ ਹੈ। 3 kind of touch screen technologies ਜਿਹੜੀ ਅਸੀਂ ਅੱਜ ਦੇ ਡੇਟ ਵਿੱਚ ਯੂਜ਼ ਕਰਦੇ ਹਾਂ। ਫਸਟ ਵਨ ਇਜ਼ ਰੈਜ਼ਿਸਟਿਵ, ਸਰਫੇਸ ਵੇਵ, ਥਰਡ ਵਨ ਇਜ਼ ਕੈਪੈਸਿਟਿਵ। A resistive touch screen panel is coated with a thin metallic electrically conductive and resistive layer that causes a change in the electric current when a touch event happens। resistive layer ਦੇ ਵਿੱਚ metal ਦੀ coating ਹੁੰਦੀ ਹੈ, thin metal ਦੀ, which is good conductive ਤੇ resistive to change। change ਕੀ ਹੁੰਦਾ ਹੈ? ਇਹ ਤੁਹਾਡਾ ਮੋਬਾਈਲ ਹੈ, ਜਦੋਂ ਮੈਨੂੰ ਹੱਥ ਲਾਇਆ ਤਾਂ ਚੇਂਜ ਹੈ, ਅਦਰਵਾਈਜ਼ ਇਹ ਨਾਰਮਲ ਪਿਆ ਹੈ। ਅਗਰ ਮੈਂ ਹੱਥ ਲਾਇਆ it is change। resistive to change that causes a change in electric current। electric current ਚ change ਆਉਂਦਾ ਹੈ when an touch event happens। electric current ਚ variation ਆਉਂਦੀ ਹੈ ਔਰ ਉਸ ਵੇਰੀਏਸ਼ਨ ਨੂੰ ਉਹ ਕੰਟਰੋਲਰ ਨੂੰ ਭੇਜ ਦਿੰਦਾ ਹੈ ਫॉर ਪ੍ਰੋਸੈਸਿੰਗ। ਰੈਜ਼ਿਸਟਿਵ ਟੱਚ ਪੈਨਲ ਦਾ ਬੇਸਿਕ ਕਨਸੈਪਟ ਹੈ ਇਲੈਕਟ੍ਰੀਕਲ ਕਰੰਟ ਦੇ ਵਿੱਚ ਚੇਂਜ ਆਉਂਦਾ ਹੈ ਜਦੋਂ ਤੁਸੀਂ ਆਪਣਾ ਟੱਚ ਕਰਦੇ ਹੋ ਔਰ ਉਸ ਚੇਂਜ ਨੂੰ ਤੁਹਾਡਾ ਕੰਟਰੋਲਰ ਪ੍ਰੋਸੈਸਿੰਗ ਲਈ ਭੇਜ ਦਿੰਦਾ ਹੈ ਐਂਡ ਥੀਸ ਆਰ ਨਾਟ ਇਫੈਕਟਡ ਬਾਈ ਡਸਟ ਔਰ ਵਾਟਰ ਔਰ ਡਸਟ ਨਾਲ ਇਹਨਾਂ ਤੇ ਕੋਈ ਅਸਰ ਨਹੀਂ। ਸੈਕਿੰਡ ਆਇਆ ਸਰਫੇਸ ਵੇਵ ਟੱਚ ਪੈਨਲ ਅੱਜ ਤੋਂ 5-7 ਸਾਲ ਪਹਿਲਾਂ ਬਹੁਤ ਪਪੂਲਰ ਹੋਏ ਸੀ। ਤੁਹਾਡਾ ਸੈਮਸੰਗ ਕੰਪਨੀ ਨੇ ਇਸ ਟੈਕਨੋਲੋਜੀ ਨੂੰ ਬਹੁਤ ਪਪੂਲਰ ਕੀਤਾ ਸੀ। ਸਰਫੇਸ ਵੇਵ ਟੈਕਨੋਲੋਜੀਜ਼ uses ultrasonic waves that pass over the touchscreen panel। When a panel is touched, a portion of wave is absorbed। ਉਹ wave absorb ਹੁੰਦੀ ਹੈ। This change in ultrasonic waves registers that portion of the touch event and it sends this information to the controller for processing। सरफेस वेव कॉस्टली भी है, एडवांस भी है, लेकिन ये जल्दी खराब हो जाते हैं। That is why they are not widely used। And the third one is capacitive। काफी use होता है capacitive। A capacitive touchscreen panel is coated with a material that stores electrical charge। When a panel is touched, मतलब जो स्क्रीन को टच करते हैं, a small amount of charge is drawn to the point of contact। Circuits located at each corner of panel measure the charge and set the information to the controller। resistive ਦੇ ਵਿੱਚ ਕੀ ਹੈ? resistive ਦੇ ਵਿੱਚ ਟੱਚ ਕਰਦੇ ਹੈ ਤਾਂ ਉਹਦੇ ਵਿੱਚ ਕਰੰਟ ਚੇਂਜ ਆਉਂਦਾ, ਉਹਨੂੰ ਕੰਟਰੋਲ 'ਚ ਭੇਜਿਆ ਜਾਂਦਾ ਹੈ। ਤੁਸੀਂ ਸਰਫੇਸ ਵੇਵ ਦੇ ਵਿੱਚ ਅਸੀਂ ਕੀ ਕਰਦੇ ਹਾਂ? UV ਲਾਈਟ ਹੈ ਉਹਨੂੰ ਪ੍ਰੈਸ ਕਰਦੇ ਹੈ, ਉਹਦੇ ਚੇਂਜ ਨੂੰ ਕੰਟਰੋਲਰ 'ਚ ਭੇਜਿਆ ਜਾਂਦਾ ਹੈ। ਇਸ ਕੇਸ ਦੇ ਵਿੱਚ ਥੋੜਾ ਇਲੈਕਟ੍ਰਿਕ ਚਾਰਜ ਸਟੋਰ ਕੀਤਾ ਜਾਂਦਾ ਹੈ। ਜਦੋਂ ਅਸੀਂ ਟੱਚ ਕੀਤਾ ਜਾਂਦਾ ਹੈ
ਚਾਰਜ ਡਰਾ ਹੁੰਦਾ ਹੈ ਪੁਆਇੰਟ ਆਫ ਕੰਟੈਕਟ ਤੇ ਉਹ ਜਿਹੜਾ ਚੇਂਜ ਆਇਆ ਉਹ ਅਸੀਂ ਕੰਟਰੋਲਰ ਨੂੰ ਭੇਜਿਆ ਜਾਂਦਾ ਹੈ ਕੈਪੈਸਿਟਿਵ ਟੱਚ ਪੈਨਲਸ ਮਸਟ ਬੀ ਟਚਡ ਵਿਦ ਫਿੰਗਰ ਅਨਲਾਈਕ ਰੈਜ਼ਿਸਟਿਵ ਐਂਡ ਸਰਫੇਸ ਪੈਨਲ ਜਿਹੜੇ ਕਿ ਸਟਾਈਲੈਕਸ ਇੱਕ ਪੈਨ ਹੁੰਦਾ ਉਹਦੇ ਨਾਲ ਵੀ ਟੱਚ ਕੀਤੇ ਜਾਂਦੇ and these capacitive touch panels are not affected by outside animals and have high clarity ज़्यादातर ऐसे जो टच पैनल्स यूज करते हैं that are capacitive touch panels ਜਾਂ resistive touch panels ਤੁਹਾਡੇ ਜਿਹੜੇ ਆਹ ਵਾਲੇ ਹੈਗੇ ਟੱਚ ਪੈਨਲਸ ਹੈ ਸਰਫੇਸ ਵੇਵ ਉਹ ਟੱਚ ਪੈਨਲਸ ਜ਼ਿਆਦਾ ਯੂਜ਼ ਨਹੀਂ ਹੁੰਦੇ ਮੇਨਲੀ ਇਹੀ ਟੱਚ ਪੈਨਲਸ ਯੂਜ਼ ਕੀਤੇ ਜਾਂਦੇ ਠੀਕ ਹੈ ਜੀ ਨੈਕਸਟ ਇਜ਼ ਯੂਰ ਲਾਈਟ ਪੈਨ ਲਾਈਟ ਪੈਨ ਕਿਸ ਪਰਪਸ ਲਈ ਯੂਜ਼ ਹੁੰਦਾ ਹੈ ਉਹਦਾ ਆਪਣਾ ਕਨਸੈਪਟ ਹੈ light pen is an input device this is an input device जिस तरह पेन लाइक शेप है इस लाइट पेन दी पेन लाइक शेप है ठीक है और अगर ਤੁਸੀਂ ਸਾਹਮਣੇ ਸਕਰੀਨ ਤੇ ਦੇਖੋ ਆ ਸਕਰੀਨ ਤੇ ਡਾਇਗਰਾਮ ਚ ਬਣਾਇਆ ਵੀ ਹੈ ਮਾਊਸ ਦੇ ਨਾਲ ਇੱਕ ਲਾਈਟ ਪੈਨ ਬੇਸਿਕਲੀ ਸਟਾਈਲਸ ਇਸ ਕਾਈਂਡ ਨੂੰ ਇਸ ਨੂੰ ਅਸੀਂ ਸਟਾਈਲਸ ਕਹਿੰਦੇ ਆ ਐਂਡ ਯੂਜ਼ ਟੂ select text draw pictures and interact with user interface elements on the computer screen ਲਾਈਟ ਪੈਨ ਦੀ ਬਹੁਤ ਕਾਮਨ ਤੁਹਾਨੂੰ ਐਗਜ਼ਾਮਪਲ ਦੱਸਦਾ ਜੀ ਲਾਈਟ ਪੈਨ ਦੀ ਬੜੀ ਕਾਮਨ ਐਗਜ਼ਾਮਪਲ ਆਂਦੀ ਹੈ ਦੈਟ ਕੀ ਨਾਮ ਹੈ ਅਸੀਂ ਕ੍ਰਿਕਟ ਦੇ ਕਈ ਵਾਰ ਮੈਚਸ ਦੇਖਦੇ ਆ ਕ੍ਰਿਕਟ ਦੇ ਮੈਚਸ ਦੇ ਵਿੱਚ ਕੀ ਨਾਮ ਹੁੰਦਾ ਹੈ ਜਿਹੜੀ ਸਕਰੀਨ ਹੁੰਦੀ ਹੈ ਉਹ ਵੀ ਬੇਸਿਕਲੀ ਕੰਪਿਊਟਰ ਦੇ ਥਰੂ ਹੀ ਆਪਰੇਟ ਹੁੰਦੇ ਆ ਉਸ ਸਕਰੀਨ ਤੇ ਅਸੀਂ ਕੁਝ ਪੁਆਇੰਟਸ ਨੂੰ ਹਾਈਲਾਈਟ ਕਰਨਾ ਲਾਈਕਵਾਈਜ਼ ਹੁਣ ਕ੍ਰਿਕਟ ਦੇ ਮੈਚਸ ਛੱਡੋ ਆ ਹੁਣੇ ਅਸੀਂ ਮੈਂ ਤੁਹਾਨੂੰ ਲੈਕਚਰ ਲੈ ਰਿਹਾ ਆ ਵਿੱਚ ਮੈਨੂੰ ਇਹ ਵੀ ਪਤਾ ਲੱਗ ਰਿਹਾ ਇੱਕ ਸਟੂਡੈਂਟ ਇਸ ਨੂੰ ਹਾਈਲਾਈਟ ਕਰ ਰਿਹਾ ਪਿੰਕ ਕਲਰ ਨਾਲ ਤੁਹਾਨੂੰ ਸਕਰੀਨ ਦਿਖ ਰਹੀ ਹੋਣੀ ਪਿੰਕ ਕਲਰ ਨਾਲ ਹਾਈਲਾਈਟ ਹੋ ਰਿਹਾ ਦਿਸ ਇਜ਼ ਆਲਸੋ ਇੱਕ ਐਗਜ਼ਾਮਪਲ ਆਫ ਲਾਈਟ ਪੈਨ ਕੁਝ ਪੋਰਸ਼ਨ ਆਫ ਸਕਰੀਨਸ ਨੂੰ ਕੁਝ ਪੋਰਸ਼ਨਸ ਆਫ ਸਕਰੀਨਸ ਨੂੰ ਹਾਈਲਾਈਟ ਕਰਨਾ ਵਿਦ ਦੀ ਹੈਲਪ ਆਫ ਪੈਨ अगर मैं ये भी एग्जांपल लवा आ मैं हुन लाइट पेन नहीं है अगर मैं ये भी एग्जांपल लवा लाइक आ ड्रॉ कर रहे हैं कुछ हम लाइन ड्रॉ कर रहे हैं इट्स अ काइंड ऑफ लाइट पेन दिस इज ए काइंड ऑफ लाइट पेन भी मैं किसी भी पोर्शन ਨੂੰ ਹਾਈਲਾਈਟ ਕਰ ਸਕਦਾ ਹੁਣ ਅੱਜ ਕੱਲ ਦੇ ਟੱਚ ਸਕਰੀਨ ਮੋਨੀਟਰਸ ਦੇ ਵਿੱਚ ਲਾਈਟ ਪੈਨ ਦਾ ਬਹੁਤ ਪਪੂਲਰ ਕਨਸੈਪਟ ਨਹੀਂ ਹੈ ਕਿਉਂਕਿ ਟੱਚ ਸਕਰੀਨ ਮੋਨੀਟਰ 'ਚ ਲਾਈਟ ਪੈਨ ਬਹੁਤ ਵਾਈਡਲੀ ਅਵੇਲੇਬਲ ਹੈ ਈਵਨ ਤੁਸੀਂ ਨੋਟ ਦੇ ਤੁਹਾਡੇ ਲੈਪਟਾਪ ਵੀ ਆਉਂਦੇ ਹੈ ਤੇ ਨੋਟ ਦੇ ਤੁਹਾਡੇ ਮੋਬਾਈਲ ਵੀ ਆਉਂਦੇ ਨੋਟ 1 ਨੋਟ 2 ਨੋਟ 3 ਉਹਨਾਂ ਛੋਟਾ ਜਿਹਾ ਨਾਲ ਇੱਕ ਪੈਨ ਦਿੱਤਾ ਹੁੰਦਾ ਹੈ ਉਹਦੇ ਨਾਲ ਅਸੀਂ ਲਿਖ ਸਕਦੇ this works well with CRT monitors CRT monitors ਜਦੋਂ ਸੀਗੇ ਜਦੋਂ ਟੱਚ ਸਕਰੀਨ ਮੋਨੀਟਰਸ ਨਹੀਂ ਸੀਗੇ ਨਾ ਉਦੋਂ ਤਾਂ ਲਾਈਟ ਪੈਨ ਦਾ ਕਨਸੈਪਟ ਬਹੁਤ ਪਪੂਲਰ ਸੀ ਕਿਉਂਕਿ ਬੜਾ ਡਿਫਰੈਂਟ ਚੀਜ਼ ਲੱਗਦੀ ਅੱਜ ਤੁਹਾਨੂੰ ਲੋਕਾਂ ਨੂੰ ਡਿਫਰੈਂਟ ਚੀਜ਼ ਇਸ ਲਈ ਨਹੀਂ ਲੱਗਦੀ ਬਿਕੋਜ਼ ਦਾ ਥਿੰਗ ਇਜ਼ ਦੈਟ ਆ ਜਿਹੜੇ ਮੋਨੀਟਰਸ ਹੈ ਤੁਹਾਡੇ ਕੋਲ ਆਲਰੇਡੀ ਟੱਚ ਸਕਰੀਨ ਮੋਨੀਟਰਸ ਹੈ ਤੁਸੀਂ ਬੈਠੇ ਬੈਠੇ ਕਈ ਕੁਝ ਚੇਂਜ ਕਰ ਸਕਦੇ ਹੋ ਠੀਕ ਹੈ ਸੋ ਦੈਟਸ ਵਾਈ ਤੁਹਾਨੂੰ ਲਾਈਟ ਪੈਨ ਦਾ ਕਨਸੈਪਟ ਬਹੁਤ ਪਪੂਲਰ ਨਹੀਂ ਲੱਗੇਗਾ ਬਟ ਜਦੋਂ ਸਾਡੇ ਕੋਲ ਸੀਆਰਟੀ ਮੋਨੀਟਰ ਸੀਗੇ ਉਦੋਂ ਉਸ ਮੋਨੀਟਰ ਦੇ ਕਿਸੇ ਪੋਰਸ਼ਨਸ ਨੂੰ ਮਾਰਕ ਕਰਨਾ ਜਿੱਦਾਂ ਮੈਂ ਹੁਣੇ ਮਾਰਕ ਕਰ ਰਿਹਾ ਦੈਟ ਵਾਸ ਨਾਟ ਪੋਸੀਬਲ ਔਰ ਅੱਜ ਦੀ ਡੇਟ ਦੇ ਵਿੱਚ ਸਾਡੇ ਕੋਲ ਟੱਚ ਪੈਨਲਸ ਅਵੇਲੇਬਲ ਹੈ ਵਿਦ them ਅਸੀਂ ਆਰਾਮ ਨਾਲ ਲਾਈਟ ਪੈਨ ਨਾਲ ਕੋਈ ਵੀ ਪੋਰਸ਼ਨ ਮਾਰਕ ਕਰ ਸਕਦੇ The light pen works well with CNT monitors because of the way such monitors scan the screen, which is one pixel at a time, giving the computer a way to keep track of the expected scanning time. क्यों use किए जाते हैं? Light pens can be used and input positions by providing the necessary arrangement. If background color or intensity light pen ਦੇ ਨਾਲ ਅਸੀਂ background color intensities ਨੂੰ ਵੀ change ਕਰ ਸਕਦੇ ਹਾਂ ਸਟੈਂਡਰਡ ਗ੍ਰਾਫਿਕਸ ਡਿਵਾਈਸ ਦੇ ਟਾਈਪ ਨਾਲ ਯੂਜ਼ ਕੀਤੇ ਜਾਂਦੇ ਆ ਕੋਈ ਵੀ ਲਾਈਨ ਲਿਖਣੀ ਹੈ they can be used as a stroke input devices they can be used as valuators now the next input device ਜਿਹੜਾ ਅਸੀਂ ਯੂਜ਼ ਕਰਨਾ ਡਿਜੀਟਾਈਜ਼ਰ ਮੈਂ ਡਿਜੀਟਾਈਜ਼ਰ ਦਾ ਬੇਸਿਕ ਫੰਕਸ਼ਨ ਦੱਸਦਾ ਕੀ ਹੈ
डिजिटाइजर ਜਿਹੜੇ ਸਿਵਲ ਇੰਜੀਨੀਅਰਸ ਆਰਕੀਟੈਕਟ ਯੂਜ਼ ਕਰਦੇ ਫॉर ਡਰਾਇੰਗਸ digitizers ਅਸੀਂ ਪਰ ਕੰਪਿਊਟਰ ਪ੍ਰੋਫੈਸ਼ਨਲਸ ਬਹੁਤ ਯੂਜ਼ ਨਹੀਂ ਕਰਦੇ ਬਟ ਇਟਸ ਬੀਇੰਗ ਨਾਰਮਲੀ ਯੂਜ਼ਡ ਬਾਈ ਸਿਵਲ ਇੰਜੀਨੀਅਰਸ ਡਿਜ਼ਾਈਨਰਸ ਪੇਂਟਰਸ ਫॉर ਡਰਾਇੰਗ ਤੁਹਾਡੇ ਸਾਹਮਣੇ ਸਕਰੀਨ ਤੇ ਇੱਕ ਸਲੇਟ ਜੀ ਦਿਖਦੀ ਪਈ ਹੈ ਇਹਦੇ ਤੇ ਪੈਨ ਦੇ ਨਾਲ ਜਿਹੜਾ ਪੈਨ ਸਾਹਮਣੇ ਗਿਵਨ ਹੈ ਉਸ ਪੈਨ ਦੇ ਨਾਲ ਆਪਣੀ ਡਰਾਇੰਗ ਬਣਾਈ ਜਾਂਦੀ ਹੈ ਉਹ ਡਰਾਇੰਗ ਐਸ ਸੱਚ ਸਿੱਧੀ ਦੀ ਸਿੱਧੀ ਕੰਪਿਊਟਰ ਤੇ ਟ੍ਰਾਂਸਫਰ ਕੀਤੀ ਜਾਂਦੀ ਹੈ ਦਿਸ ਇਜ਼ ਦਾ ਬੇਸਿਕ ਫੰਕਸ਼ਨ ਆਫ a digital. A digitizer is an operator input device that's being operated by the user, which contains a small, large, smooth board and an electronic devices which can be changed over the surface to follow existing line. The electronic tracking device contains a switch for the user to record the desired x and y coordinates. ਇਹ ਕਿਉਂ ਯੂਜ਼ ਕੀਤਾ ਜਾਂਦਾ ਹੈ ਮੈਂ ਇਸ ਫਲੈਟ ਸਰਫੇਸ ਤੇ ਇੱਕ ਡਰਾਇੰਗ ਬਣਾਉਣਾ ਹੈ ਉਹ ਜਿਹੜਾ ਡਿਵਾਈਸ ਹੈ ਜਦੋਂ ਬਣਾ ਰਿਹਾ ਹੈ ਉਹ ਉਹਨੂੰ ਡਿਟੈਕਟ ਕਰ ਰਿਹਾ ਹੈ ਔਰ ਐਗਜ਼ੈਕਟਲੀ ਸੇਮ ਦੀ ਸੇਮ ਡਰਾਇੰਗ ਮੈਂ ਮੰਨ ਲਓ ਡਿਜੀਟਾਈਜ਼ਰ ਨੇ ਇੱਕ ਰੈਕਟੈਂਗਲ ਡਰਾ ਕੀਤਾ ਰੈਕਟੈਂਗਲ ਦਾ ਕੋਈ x ਕੋਆਰਡੀਨੇਟ ਹੋਏਗਾ y ਕੋਆਰਡੀਨੇਟ ਹੋਏਗਾ 4 ਪੁਆਇੰਟ ਤੇ ਕੋਆਰਡੀਨੇਟਸ ਹੋਗੇ ਉਹ ਪੈਨ ਦੇ ਨਾਲ ਉਹ ਕੋਆਰਡੀਨੇਟ ਸਾਰੇ ਦੇ ਸਾਰੇ ਕੰਪਿਊਟਰ ਤੇ ਟ੍ਰਾਂਸਫਰ ਹੋ ਜੂਗੇ ਔਰ ਕੰਪਿਊਟਰ ਤੇ ਬੇਸਡ ਅਪਨ ਦੈਟ ਕੋਆਰਡੀਨੇਟ ਸਿਮਿਲਰ ਰੈਕਟੈਂਗਲ ਤੁਹਾਡੀ ਬਣ ਕੇ ਆ ਦਿਸ ਇਜ਼ ਬੇਸਿਕਲੀ ਏ digitizer और digitizers क्यों यूज होते हैं फॉर ड्राइंग्स इट प्रोवाइड्स कंप्यूटर ਤੇ ਅਸੀਂ ਇੰਨੀ ਇਫੈਕਟਿਵ ਡਰਾਇੰਗਸ ਨਹੀਂ ਬਣਾ ਸਕਦੇ ਜਿੰਨੀਆਂ ਬੈਟਰ ਹਾਈ ਕੈਪੇਬਲ ਡਰਾਇੰਗਸ ਅਸੀਂ ਤੁਹਾਡੇ digitizer ਤੇ ਬਣਾ ਸਕਦੇ ਕਿਉਂਕਿ ਛੋਟਾ ਵੀ ਹੁੰਦਾ ਹੈ ਵੱਡਾ ਵੀ ਹੁੰਦਾ ਹੈ ਡਿਫਰੈਂਟ ਸਾਈਜ਼ਸ ਹੁੰਦੇ ਹੈ ਦਿਸ ਆਲ ਡਿਪੈਂਡਸ ਅਪਨ ਦਾ ਰਿਕੁਆਇਰਮੈਂਟ ਆਫ ਦਾ ਯੂਜ਼ਰਸ ਅਦਰਵਾਈਜ਼ ਅਸੀਂ ਹੱਥ ਨਾਲ ਡਰਾਇੰਗ ਬਣਾਵਾਂਗੇ मैं डिजिटाइजर ਤੇ ਹੱਥ ਨਾਲ ਨਹੀਂ ਬਣਾਣਾ 4 ਪੁਆਇੰਟ ਸਪੈਸੀਫਾਈ ਕਰਨੇ ਉਹਨੇ ਰੈਕਟੈਂਗਲ ਬਣਾ ਦੇਣੀ that is quite easy so for helping the users in drawings and in plans plan ਬਣਾਉਣ ਦੇ ਲਈ ਅਸੀਂ normally digitizers ਦਾ use ਕਰਦੇ ਹਾਂ with this ਅੱਜ ਦਾ ਜੋ ਟੌਪਿਕ ਹੈ ਔਰ ਅੱਜ ਦਾ ਜਿਹੜਾ ਚੈਪਟਰ ਹੈ this is